ਐਤਕੀ ਮੈਂ ਸਰਪੰਚ ਬਣੂਗਾ ਬਚਿੱਤਰ ਹਰ ਵਾਰੀ ਮੈਂ ਰਾਹ ਦੇ ਰੋੜਾ ਬਣ ਜਾਂਦਾ ਬਾਈ ਚੱਕ ਦਿੰਦੇ ਆ ਰਾਹ ਦੇ ਰੋੜੇ ਨੂੰ ਤੂੰ ਗੱਲ ਕਰ ਕਿਦਾਂ ਚਾਂਦੀ ਹੋ ਗਿਆ ਦਿਖਦਾ ਹੀ ਨਹੀਂ ਅੱਜ ਕੱਲ ਤੂੰ ਉਹ ਫੁੱਲਾ ਸਿਆ ਗੋਡੇ ਗਿੱਟੇ ਦੁਖਦੇ ਆ ਕਾਹਦਾ ਟਾਈਮ ਲੱਗਦਾ ਘਰੋਂ ਨਿਕਲਣ ਦਾ ਅੱਜ ਬਸ ਹੂੰ ਸ਼ੁਕਲ ਮੇਲਾ ਕਰਨੀ ਆ ਗਏ ਲੱਗਦਾ ਪਾਣੀ ਸਿਰ ਦੇ ਉੱਪਰ ਦੀ ਲੰਘ ਗਿਆ ਧਰਮਾ ਸਹੀ ਕਹਿੰਦਾ ਸੀਗਾ ਤਰਨੇ ਸਰਪੰਚ ਐਤਕੀ ਫਿਰ ਮੈਨੂੰ ਨਹੀਂ ਬੰਨ ਦੇਣਾ ਮੇਰਾ ਫਰਜ਼ ਬਣਦਾ ਸੀ ਪਰ ਮੈਂ ਤੇਰੇ ਤੋਂ ਬਹੁਤ ਨਾਰਾਜ਼ ਹਾਂ ਕਿਉਂ ਬਾਈ ਮੇਰੇ ਤੋਂ ਕਿਉਂ ਨਾਰਾਜ਼ ਆ ਤੂੰ ਮੈਂ ਹੁਣੇ ਕਹਿੰਦਾ ਸਾਰੇ ਪਿੰਡ ਵਾਲਿਆਂ ਨੂੰ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਅੜਬਪੁਰਾ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਲੱਲੂ ਬਦਮਾਸ਼ ਨੇ ਜੋ ਪੈਸੇ ਲੁੱਟੇ ਸਨ ਉਹ ਪੈਸੇ ਤੁਹਾਨੂੰ ਭਾਈ ਬਚਿੱਤਰ ਸਿੰਘ ਦੇਵੇਗਾ ਇਹ ਰਾਣੀ ਸਰਦਾ ਲੱਲੂ ਉਸਤਾਦ ਬਿਨਾ ਜਿੱਥੇ ਉਸਤਾਦ ਉੱਥੇ ਚੇਲਾ ਇੱਕ ਗੱਲ ਦੀ ਸਮਝ ਨਹੀਂ ਆਈ ਆ ਬੁੜੇ ਬਚਿੱਤਰ ਤੋਂ ਪਤਾ ਨਹੀਂ ਕਿਉਂ ਲੋਕ ਡਰਦੇ ਆ